ਸਵੀਟੀ ਤੁਹਾਡੇ ਫਿਜ਼ੀਕਲੀ ਰਿਲੇਸ਼ਨ ਸੀ ਹਸਬੰਡ ਵਾਈਫ ਵਾਲੇ ਤੁਸੀਂ ਖੁਸ਼ ਸੀਗੇ ਆਪਣੇ ਆਦਮੀ ਤੋਂ ਟੈਲ ਮੀ ਟਰੂ ਸਰ ਖੁਸ਼ ਹਾਂ ਸਰ ਰਿਲੇਸ਼ਨ ਤੇ ਸੀਗੇ ਰਿਲੇਸ਼ਨ ਵਿੱਚ ਖੁਸ਼ ਸੀਗੇ ਬਟ ਬਿਨ ਸਰ ਬਿਨਾ ਬਿਨਾ ਟੈਬਲੇਟ ਯੂਜ਼ ਕੀਤੇ ਨਹੀਂ ਹਾਂਜੀ ਸਰ ਸਰ ਤੁਸੀਂ ਕਦੇ ਗੋਲੀ ਖਾਂਦਾ ਸੀ ਗੋਲੀ ਕਾਦੀ ਲੈਂਦਾ ਸੀ ਉਹ ਸਰ ਮਤਲਬ ਸਟੈਮਨਾ ਬਣਾਉਣ ਵਾਲੀ ਸਰ दूजी शादी हुई है जगदीप कहती पहली शादी हुई है आपस विच जिहड़ा डिस्प्यूट अज स्टोरी से शुरू कर रहे हैं मनिंदर कौर एक ऐसी मां की धी है जिसकी दूजी बारी शादी होंगी है शादी का दी फिर द्वारा बर्बादी होंगी है बड़ी बच्चा लायक है चंगी घर संबंध कर रखने वाली धी है वक्री गल है किसी डिवोर्स होना या किसी कुछ कारण करके कोई प्रॉब्लम खड़ी हो जानी ये वक्रिया गल शादी पहली होगी दूजी होगी नो मैटर कदे किसी ना कुछ भी वापर सकता है लाइफ मनिंदर सत श्रीकाल जी अमरजीत कौर उम्र किन्नी है मनिंदर जी 57 ठीक ठाक ने से ठीक है मैडम स्वीटी कह मनिंदर कह कुछ भी कह सकता होल्ड रखो लाइन से मैं थोड़ी स्टोरी कवर कर रहे हैं तुसी बड़े दुखी हो और थोड़ी पहली शादी कदो हुंदी है सर 2009 ओ किन्ना समारे ओ किथे हुई शादी ओ केड़े पिंड शहर छोई जिले छोई सर शहरी हुई अंबाले ची अंबाले ची हुई तुसी अंबाले दे हो हां हां जी ला मैरिज सी अरेंज मैरिज सी अरेंज मैरिज है जी दोनों मेरी अरेंज ही है जी पहले ब्याह दा बच्चा भी सी कोई बेटा ही है जी गुरमन सिंह की नाम है गुरमन सिंह कितनी उम्र का बच्चा जी 10 साल 10 साल का हो गया हाँ जी तो तुसी अपने हस्बैंड का कितना समय रहे मैं सर 11 च आ गई थी सर 11 का ही बेटा बोन है 11 च आई थी तुसी आए 2009 अगस्त च हुई थी सर अगस्त 2009 नहीं दो बच्चा हो गया तुसी फिर घर छड़ के क्यों आए सारे घर क्यों छड़ के आए सर पहले जब मैरिज हुई मेरे उत्ते तो सर 3 महीने मेरा नाल मतलब ठीक मेरे हस्बैंड नाल मैंने कोई प्रॉब्लम नहीं थी जड़े पहले सीगे उन्होंने जड़ी भाभी और मम्मी थी उन्होंने बहुत डिस्ट्रीब्यूट किया जी उन्होंने जड़े बड़े भाभी एक्चुअली जड़े उन्होंने बड़े भाभी सीगे उन्होंने जड़ी सिस्टर सीगे सर बहुत लंबी स्टोरी है कि उन्होंने जड़े सिस्टर सी उन्होंने पहले हस्बैंड का रिलेशन सीगा भी मैरिज तक गलबात सीगी बट वो कुड़ी ने किसी और नाल मैरिज कर ली ते फिर वो पापी ने उसी मुंडे की लाइफ से बहुत इंटरफेयर शुरू करता था मैरिज हुई है मैरिज होके भी मुंडा मेरे नाल काटे उन्होंने नाल ज्यादा उन्होंने बच्चों को सर तुसी फिर आके थक के अपने घर आ गए सर मैं दो सर 3 बार आई हूँ जी 2009 मतलब 11 च मैं वापिस गई हूँ 11 च मेरा बच्चा कंसीव होया तो 11 च ही होया सर मुड़ के तुसी नहीं गए कितने साल फिर तुसी घर आए उन्होंने डिवोर्स दे के कितने साल बाद ब्याह कराया दूजा सर हूं मेरा बेटा 8 साल बाद 9 साल हो गए 10वीं तो लग गया बेटा जी डिवोर्स भी होया तो साल डेढ़ लग गया डिवोर्स में भी सर ਤੁਸੀਂ ਕਿੰਨੇ ਸਾਲ ਵੱਖਰੇ ਰਹੇ ਕਿੰਨੇ ਸਾਲ ਵੱਖਰੇ ਮਾਂ ਦੇ ਕੋ ਰਹੇ ਹੋ ਵਿਆਹ ਕਰਾ ਕੇ ਬੱਚਾ ਲਿਆ ਕਿੰਨੇ ਸਾਲ ਰਹੇ ਹੋ ਸਰ 10 ਸਾਲ ਹੋ ਗਏ ਜੀ 10 ਸਾਲ ਹੋ ਗਏ ਫਾਈਨ 11ਵਾਂ ਲੱਗ ਜੇਗਾ ਜੀ ਤਾਂ ਤੁਸੀਂ ਫਿਰ ਦੂਜਾ ਵਿਆਹ ਕਦੋਂ ਕਰਾਇਆ ਸਰ ਹੁਣੇ ਕਰਾਇਆ ਸੀ ਸਾਲ 6 ਜਨਵਰੀ 2021 ਆ ਹੁਣ ਕਰਾਇਆ ਸੀ ਲਾਈਨ ਨੂੰ ਹੋਲਡ ਰੱਖੋ ਮੈਂ ਕਮਰਸ਼ੀਅਲ ਲੈਣਾ ਚਾਹੁੰਦਾ ਬਹੁਤ ਇੰਪੋਰਟੈਂਟ ਹੈ ਕਮਰਸ਼ੀਅਲ ਲਾਈਨ ਹੋਲਡ ਰੱਖੋ ਮੈਂ ਤੁਹਾਡੇ ਨਾਲ ਵਾਪਸ ਆ ਰਿਹਾ ਤੇ ਮੈਂ ਤੁਹਾਡੇ ਤੋਂ ਫੇਰ ਪਰਮਿਸ਼ਨ ਲਵਾਂਗਾ ਤੁਸੀਂ ਮੈਨੂੰ ਪਰਮਿਸ਼ਨ ਵੀ ਦਿਓ ਸੇਮ ਟਾਈਮ ਤੇ ਇੱਕ ਉਸ ਤੋਂ ਬਾਅਦ ਅਸੀਂ ਇੱਕ ਪ੍ਰਾਪਰਟੀ ਦਿਖਾਉਣੀ ਹੈ ਸਰ ਸਾਹਿਬ ਤੁਸੀਂ ਮੈਨੂੰ ਆਗਿਆ ਦੇ ਰਹੇ ਟੈਲੀਕਾਸਟ ਬ੍ਰੌਡਕਾਸਟ ਕਰਨ ਦੀ
ਤੁਹਾਡੀ ਸ਼ਾਦੀ ਦੂਜੀ 6 ਜਨਵਰੀ ਨੂੰ ਕਿਵੇਂ ਹੁੰਦੀ ਹੈ? ਅਰੇਂਜ ਹੁੰਦੀ ਹੈ ਜਾਂ ਫਿਰ ਲਵ ਮੈਰਿਜ ਹੁੰਦੀ ਹੈ? ਅਰੇਂਜ ਹੈ ਸਰ, ਅਰੇਂਜ ਮੈਰਿਜ ਹੈ ਜੀ। ਤੁਸੀਂ ਅੰਬਾਲੇ ਵਿੱਚ ਰਹਿੰਦੇ ਹੋ, ਤੁਹਾਡੀ ਸ਼ਾਦੀ ਪੰਜਾਬ ਵਿੱਚ ਕਿੱਥੇ ਹੁੰਦੀ ਹੈ? ਸਰ ਮੋਗਾ, ਕੋਕਰੀ ਕਲਾਂ, ਪਿੰਡ ਕੋਕਰੀ ਕਲਾਂ। ਅੱਛਾ, ਕੋਕਰੀ ਮੈਂ ਲੋਕਾਂ ਨੂੰ ਪੁੱਛਿਆ ਆ, ਕੋਕਰੀ ਕਲਾਂ ਕਹੀ ਆ, ਇਹ ਕਿਹੜਾ ਹੈ? ਕੋਕਰੀ ਕਲਾਂ ਕਿੱਥੇ ਪੈਂਦਾ? ਇਹ ਲਾਗੇ ਕਿਹੜਾ ਪਿੰਡ ਹੈ ਪਤਾ ਤੁਹਾਨੂੰ? ਕੋਈ ਸ਼ਹਿਰ ਹੈ? ਕੋਕਰੀ ਕਲਾਂ, ਕੋਕਰੀ ਫੁੱਲਾਂ ਕਲਾਂ, ਸਰ ਮੈਨੂੰ ਇੰਨਾ ਪਤਾ ਨੀ, ਮੰਗਲ ਪੱਤੀ ਕੋਕਰੀ ਕਲਾਂ ਜੀ, ਉਸ ਸਾਈਡ ਦਾ ਨੌਲੇਜ ਹੀ ਨੀ ਆ ਜੀ। ਗਗਨ ਕੋਕਰੀ ਗਗਨ ਕੋਕਰੀ ਨੰਬਰ ਵਨ ਗਾਇਕ ਹੈ, ਬੜੀ ਬੜੀ ਰਿਸਪੈਕਟ ਉਸ ਨੌਜਵਾਨ ਦੀ, ਅਤੇ ਇਹ ਐਸਾ ਗਾਇਕ ਹੈ ਔਰ ਬੜਾ ਅੱਛਾ ਗਾਇਕ ਹੈ। ਮੈਂ ਬੜੇ ਗਾਇਕ ਸੱਜੇ ਨੇ ਔਰ ਬੜੇ ਸਤਿਕਾਰ ਕਰਦੇ ਨੇ, ਇੱਕ ਐਸਾ ਨਿਕੰਮਾ ਵੀ ਸੱਜਿਆ ਸੀਗਾ, ਹੁਣ ਗੱਲ ਨੀ ਕਰ ਰਹੀ, ਸਮਝ ਗਿਆ ਹੁਣ ਕਿਹੜਾ ਸੱਜਿਆ ਸੀ, ਜਿਹਨੇ ਮਿਨਿਸਟਰੀ ਪਾਉਣ ਦਵਾਇਆ ਸੀ, ਜਦੋਂ ਉਹਨੂੰ ਫੜ ਕੇ ਕਰਨਾ ਚੜਾਇਆ, ਚੱਲ ਵਾਪਸ ਇੰਡੀਆ। ਅੱਛਾ, ਐਨੀ ਇਹ ਗਗਨ ਕੋਕਰੀ ਹੈ ਦ ਪਿੰਡ। ਅੱਛਾ, ਗਗਨ ਕੋਕਰੀ ਦੇ ਵਿੱਚ ਤੁਹਾਡਾ ਵਿਆਹ ਹੋ ਜਾਂਦਾ 6 ਜਨਵਰੀ ਨੂੰ, ਇਸ ਸਾਲ ਵਿੱਚ। ਇਹ ਕਿਵੇਂ ਹੋਇਆ? ਹੂ ਅਰੇਂਜ ਦਿਸ ਮੈਰਿਜ? ਸਰ ਐਕਚੁਅਲੀ ਸ਼ਾਦੀ ਡੋਟ ਕੋਮ ਤੋਂ ਸਰ ਕਰਿਆ ਸੀ। ਸ਼ਾਦੀ ਡਾਟ ਕੋਮ ਤੋਂ ਕਰਿਆ ਸੀ? ਜਿੰਨਾ ਵਿਆਹ ਹੁੰਦਾ ਤੁਹਾਡਾ ਦਾ ਨਾਮ ਕੀ ਹੈ? ਜਿੰਨਾ ਨਾਲ ਹੋਇਆ? ਹਾਂ, ਤੁਹਾਡੇ ਹਸਬੈਂਡ ਦਾ ਨਾਮ ਕੀ ਹੈ? ਜਗਦੀਪ ਸਿੰਘ ਗਿੱਲ। ਜਗਦੀਪ ਗਿੱਲ, ਉਹਦੀ ਕਿੰਨੀ ਉਮਰ ਹੈ? 38। ਤੁਹਾਡੀ 36 ਹੈ? ਹਾਂਜੀ। ਉਹਦਾ ਪਹਿਲਾ ਵਿਆਹ ਹੈ? ਪਤਾ ਨੀ ਸਰ, ਬਾਹਰ ਤੇ ਉਹਨਾਂ ਦੇ ਇੱਕ ਫਰੈਂਡ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਬੋਲਿਆ ਕਿ ਉਹਨਾਂ ਨੇ ਇੱਥੇ ਵੀ ਮਤਲਬ ਮੈਰਿਜ ਕਰੀ ਹੋਈ ਸੀ, ਤੇ ਮੇਰੇ ਕੋਲ ਕੁਛ ਨੀ ਹੈ, ਪਰ ਉਹਨਾਂ ਲੋਕਾਂ ਨੇ ਸਾਨੂੰ ਇਹ ਬੋਲਿਆ ਕਿ ਵੀ ਸਾਡਾ ਪਹਿਲਾ ਵਿਆਹ ਹੈ। ਫਿਰ ਮੰਮੀ ਨੇ ਬੋਲਿਆ, ਮੇਰੇ ਮੰਮੀ ਹੋਰਾਂ ਨੇ ਗੱਲ ਕਰੀ ਸਾਰੀ, ਤੇ ਮੰਮੀ ਨੇ ਕਿਹਾ ਸਾਡੀ ਕੁੜੀ ਦਾ ਦੂਜਾ ਵਿਆਹ ਹੈ, ਵੀ ਭੈਣ ਜੀ ਤੁਸੀਂ ਦੇਖ ਲਓ, ਵੀ ਮੁੰਡਾ ਵੀ ਇਹਦੇ ਮੁੰਡਾ ਨਾਲ ਹੀ ਜਾਊਗਾ ਜੀ। ਤੇ ਇਹਨਾਂ ਦੀ ਮੰਮੀ ਨੇ ਬੋਲਿਆ ਕਿ ਸੱਸ ਨੇ ਮੇਰੀ ਨੇ ਕਿ ਵੀ ਕੋਈ ਗੱਲ ਨੀ ਜੀ, ਮੁੰਡਾ ਹੀ ਹੈ, ਕੋਈ ਗੱਲ ਨੀ, ਸਾਨੂੰ ਕੁੜੀਆਂ ਦਾ ਦੁੱਖ ਪਤਾ ਕੀ ਹੁੰਦਾ। ਅੱਛਾ, ਸਾਡੀ ਸੱਸ ਮੰਨ ਗਈ, ਇਹਦਾ ਮਤਲਬ ਕਿ ਜਿਹੜਾ ਜਗਦੀਪ ਹੈ ਪਹਿਲਾਂ ਕਿਸੇ ਦੇਸ਼ ਵਿੱਚ ਰਹਿੰਦਾ ਸੀਗਾ, ਵਿਦੇਸ਼ ਵਿੱਚ ਰਹਿੰਦਾ ਸੀਗਾ? ਬਹਿਰੀਨ ਚ ਜੀ। ਓ ਡੀਅਰ, ਬਹਿਰੀਨ ਵਿੱਚ ਰਹਿੰਦਾ ਸੀਗਾ, ਤਾਂ ਉਸ ਤੋਂ ਬਾਅਦ ਫਿਰ ਤੁਹਾਡੀ ਸ਼ਾਦੀ ਕਰਾਈ ਹੈ, ਤੇ ਮੈਨੂੰ ਲੱਗਦਾ ਕਿ ਵਿਆਹ ਪਹਿਲਾਂ ਹੋਇਆ ਹੋਣਾ ਕਿਤੇ ਨਾ ਕਿਤੇ ਜ਼ਰੂਰ। ਜਿਹੜਾ ਆਮ ਤੌਰ ਤੇ ਬੰਦਾ ਜਿਹੜਾ ਵਿਆਹ ਕਰਦਾ ਪਹਿਲਾਂ, ਉਹ ਨਹੀਂ ਸੋਚੂਗਾ ਕਿ ਮੈਂ ਜਿਹੜੀ ਵਿਆਹੀ ਹੋਈ ਔਰਤ ਆ ਜਿਹਨਾਂ ਨਾਲ ਬੱਚਾ, ਤਾਂ ਉਹਨਾਂ ਵਿਆਹ ਕਰਾਵਾਂ, ਤੇ ਕੁਦਰਤ ਦੀ ਗੱਲ ਹੈ, ਇਹ ਤਾਂ ਨੈਚੁਰਲੀ ਗੱਲ ਹੈ। ਹਾਂਜੀ ਹਾਂਜੀ। ਮੰਨਿਆ ਕਿ ਰਿਸ਼ਤੇ ਤੋੜਨੇ ਨਹੀਂ ਚਾਹੀਦੇ, ਪਰ ਜਿੱਥੇ ਕਦਰ ਹੀ ਨਾ ਹੋਵੇ ਉੱਥੇ ਰਿਸ਼ਤੇ ਨਿਭਾਈ ਵੀ ਨਹੀਂ ਜਾਂਦੇ, ਸੋ ਗੱਲ ਇਹਨਾਂ ਦੀ ਆ ਕਿ ਇੱਥੇ ਇਹਦੀ ਕਦਰ ਨਹੀਂ ਸੀ। ਸੁਣੋ ਅੱਗੇ ਸਟੋਰੀ, ਤੁਹਾਨੂੰ ਤੁਸੀਂ ਭੁੱਬਾ ਮਾਰ ਕੇ ਰਹੋਗੇ। ਅੱਛਾ, ਅੱਜ ਮੇਰੀ ਬੇਨਤੀ ਇੱਕ, ਜਿਸ ਪਿਆਰ ਕਰਦੇ ਸਤਿਕਾਰ ਕਰਦੇ ਜੇਬੀ ਨੂੰ, ਤੇ ਤੁਸੀਂ ਅੱਜ ਇੱਕ ਬੇਨਤੀ ਕਬੂਲ ਕਰੋ ਕਿ ਮੈਨੂੰ 5-5 ਸਬਸਕ੍ਰਾਈਬਰ ਦਿਓ ਪਲੀਜ਼। ਮੈਨੂੰ ਹਰ ਇੱਕ ਵਿਅਕਤੀ ਤੋਂ 5-5 ਸਬਸਕ੍ਰਾਈਬਰ ਚਾਹੀਦੇ ਨੇ। ਜੇ ਤੁਸੀਂ 5-5 ਸਬਸਕ੍ਰਾਈਬਰ ਦਿੰਦੇ ਹੋ, ਟਰਨ ਕਰਦਾ, ਤੁਸੀਂ ਵੀ ਸਬਸਕ੍ਰਾਈਬਰ ਦੇਣਾ ਮੈਨੂੰ ਹੈ ਜੀ, ਆਪ ਸਬਸਕ੍ਰਾਈਬ ਕਰੋ ਸਾਡੇ ਸ਼ੋਅ ਨੂੰ। ਠੀਕ ਹੈ ਜੀ। ਹਾਂਜੀ, ਤੁਸੀਂ 5 ਜਣੇ ਤੋਂ ਕਰਾਉਣਾ, ਠੀਕ ਹੈ? ਤੁਸੀਂ ਵੀ ਜਿੰਨੇ ਵਿੱਚ ਦੇਖ ਰਹੇ ਨੇ ਦੁਨੀਆ ਵਿੱਚ ਪਿਆਰ ਕਰਦੇ ਨੇ, ਤੁਹਾਨੂੰ ਮੈਂ ਸਟੋਰੀਆਂ ਇਹੋ ਜਿਹੀਆਂ ਪੇਸ਼ ਕਰੂੰਗਾ, ਮੇਰੇ ਕੋਲ ਐਸੀਆਂ ਸਟੋਰੀਆਂ ਨੇ, ਕ੍ਰਿਸਮਸ ਤੱਕ ਤੁਹਾਨੂੰ ਗਿਫਟ ਲੈ ਲੈਣਾ ਇੱਕ, ਤੋ ਸਾਰੀ ਜ਼ਿੰਦਗੀ ਹੱਸ ਹੱਸ ਕੇ ਤੁਹਾਨੂੰ ਜਦੋਂ ਤੁਹਾਡਾ ਦਿਲ ਅਰਦਾਸ ਹੋਣਾ, ਜਾਂ ਫਿਰ ਦਿਲ ਚੱਤੋ ਪਾਈ ਛੋਵੇ, ਜਾਂ ਤੁਸੀਂ ਸਟ੍ਰੈਸ ਲਈ ਹੋਵੇ, ਤਾਂ ਮੈਨੂੰ ਔਨ ਕਰੋ ਔਰ ਤੁਸੀਂ ਹੱਸ ਪਾਓਗੇ, ਅਤੇ ਤੁਹਾਨੂੰ ਡਾਕਟਰ ਜਾਣ ਦੀ ਲੋੜ ਨਹੀਂ ਪੈਣੀ। ਐਸੀਆਂ ਸਟੋਰੀਆਂ ਮੈਂ ਹੋਲਡ ਕੀਤੀਆਂ ਹੋਈਆਂ, ਅਤੇ ਉਹ ਸਟੋਰੀਆਂ ਵੀ ਉਹਨਾਂ ਲੋਕਾਂ ਦੀਆਂ ਜਿਹੜੇ ਲੋਕ ਕਹਿੰਦੇ ਸੀ ਕਿ ਗੱਲੇ ਕੋਈ ਨਹੀਂ ਹੈ, ਉਹਦੇ ਵਿੱਚ ਮਰਦ ਵੀ ਨੇ ਤੇ ਔਰਤ ਵੀ ਨੇ, ਔਰ ਉਹਨਾਂ ਦੀਆਂ ਅਸੀਂ ਪੁੱਛਾਂ ਫੜ ਲਈਆਂ ਹੁਣ। ਸੋ ਐਸੀਆਂ ਸਟੋਰੀ ਮੇਰੇ ਪਾਸ ਹੈ, ਲੀਗਲ ਪੈਨਲ ਕੋਲ ਹੈ, ਸਾਨੂੰ ਪਰਮਿਸ਼ਨ ਮਿਲਣ ਵਾਲੀ ਹੈ 25 ਦਸੰਬਰ ਤੋਂ ਪਹਿਲਾਂ ਪਹਿਲਾਂ। ਉਹ ਕਹਿੰਦੇ ਜੈਸ ਵਾਸੀ ਫਾਰ ਸ਼ੋਰ ਕਿ ਸਾਨੂੰ ਪਰਮਿਸ਼ਨ ਦੇ ਦੇਣਗੇ। ਐਨੀਵੇ, ਗੱਲ ਬਾਤ ਵੱਖਰੀ ਹੈ, ਸਾਡੇ ਨੇ ਸਬਸਕ੍ਰਾਈਬ ਕਰੋ ਵਾਸੀ ਸ਼ੋਅ ਨੂੰ। ਜਗਦੀਪ ਗੱਲ 38 ਦਾ, ਤੁਸੀਂ 36 ਦੇ ਹੋ, ਔਰ ਤੁਹਾਡੀ ਸੱਸ ਐਗਰੀ ਹੋ ਗਈ, ਤੁਹਾਡੀ ਸੱਸ ਜਿਹੜੀ ਆ ਅਤੇ ਸਹੁਰਾ, ਇਹ ਕਿੱਥੇ ਰਹਿੰਦੇ ਨੇ? ਆਸਟ੍ਰੇਲੀਆ ਮੈਲਬਰਨ ਚ ਰਹਿੰਦੇ ਜੀ। ਕੌਣ ਸੱਸ ਦਾ ਨਾਂ ਕੀ ਤੁਹਾਡੀ ਦਾ? ਕੁਲਵਿੰਦਰ ਕੌਰ। ਇਹ ਐਗਰੀ ਹੋਈ ਆਪ, ਇਹਨੂੰ ਤੁਹਾਨੂੰ ਆਪ ਦੇਖਿਆ? ਹਾਂਜੀ। ਅੱਛਾ, ਕੁਲਵਿੰਦਰ ਕੌਰ, ਤੁਹਾਡੇ ਸਹੁਰੇ ਦਾ ਨਾਮ ਕੀ ਹੈ? ਜਗਦੇਵ ਸਿੰਘ। ਉਹ ਕਿੱਥੇ ਰਹਿੰਦਾ ਆ? ਉਹ ਵੀ ਨਾਲ ਹੀ ਰਹਿੰਦੇ ਜੀ ਆਸਟ੍ਰੇਲੀਆ ਉਹਨਾਂ ਦੇ।
ਤੇ ਤੇਰੇ ਦਰਾਣੀ ਤੇ ਜੇਠ ਜਿਹੜੇ ਨੇ ਜਿਹੜੇ ਪੁਆੜੇ ਪਾਏ ਆ ਪੁਆੜੇ ਹੱਥੀ ਜਠਾਣੀ ਉਹ ਕਿੱਥੇ ਰਹਿੰਦੀ ਆ बर्बाद कर ली सर बड़े दीदी मलेशिया रहंदे नहीं ओ बिलकुल भी कुछ नहीं है मतलब वो ठीक है अच्छा नारा लियो फिर जिन्हें जिहड़ी नंद पौड़े हथी है जिन्हें तेरी जिंदगी बर्बाद की है उस कलैणी का नाम की है मैं कलैणी कहांगा सरबजीत कौर ये कितने रहती है सर ऑस्ट्रेलिया मेलबर्न जी रहते हैं बट अगर सरबजीत ने कुछ होर दस्या तो असी सानू अफसोस होगा कि सरबजीत ठीक सी तुसी गलत तुसी को गलत दोष नहीं लाना किसी ते फिर मैं थानू कलैणी कहांगा हाँ जी सर नहीं मैं दीदी का दोष भी नहीं ला रही हाँ उन्होंने मैनू कभी मतलब इदा डायरेक्ट कुछ गलत नहीं बोलिया वो तो सिर्फ दोनों तरफ सुन रही है वो मम्मी बैठी है वो जो बस जो अगर मुंडा कर रहा है जी जो गलत कर रहा है चलो एनीवे सानू अफसोस इस चीज का असि हुण सरबजीत की गल नहीं करनी असि थोड़े नणाना की गल नहीं करनी असि थोड़े परौने की गल करनी है जगदीप की गल की तो असि गल करनी है थोड़ी सस की थानू परेशान कहने की तो थोड़े घर वाले ने तो थोड़ी सस ने तुसी ये कहना चाहते हो घर वाले ने जी घर वाला है जी जी सास जी अगर मैं सास नु कुछ बोल दिए जगदीप इदा कर रहा जी एक तो उन्होंने शुगर 380 चलती है हसबेंड की ठीक है जी इन्होंने झूठ बोलिया कि कोई बीमारी नहीं है जी 380 शुगर है जी रोटी बना के रख के मैं जी मैंने 15 दिन बाद स्कूल लगा लिया जी मैं स्कूल जॉब कर लगी सस का कहना की मुंडा वेला तू हजे तस्वीर लाओ इन्होंने हसबेंड कॉल करो जगदीप गल न जगदीप गल जिहड़ा है ओह तुसी किन्ने महीने रहे उहनां नाल मैं सर अगस्त च आई हां जी विच मैं 2 बार आ चुकी हां रह के गई हां इत्थे फिर तुसी कोई बच्चा नहीं लिया इन्ने समय दे विच नहीं सर कुछ नहीं होया सर शुगर इहनूं उहनां नूं बहुत बीपी हाई बहुत चलदा ते कंसीव नहीं है और मैनूं ब्लेम कर रहे हैं कि भई अबोर्शन कराया तो सर मैं तो रिपोर्ट लै के बैठी हां टैबलेट यूज किते नहीं हां जी कर सकदे टैबलेट सर गोली जी खांदा सी सर शुगर दी कुछ नहीं पता है शुगर नहीं सर पता नहीं कैडी बाहरों स्टेमिना वास्ते कहना मैंने कहना मैं बाहरों लेके आया थोड़े तो की लुकाना तो मैं फड़ी थी दी गोली सुबह मैं क्या की है कहना कुछ होल्ड ऑन प्लीज स्टॉप इट आई वुड मेक श्योर के गोली काली खांदा सी हो नशे दिया सर हां जी सर चिट्टा भी खांदा फीम भी खांदा सी सर मैनू महीने बाद डेढ़ बाद पता चला मेरा सवाल ये है थानू कि बेटा तुसी अपनी जिंदगी विच अपने हस्बैंड तो सैटिस्फाइड सीगे यू गॉट माय पॉइंट मेरे कहने दा मैं किद्दां पुछां थानू कि तुसी एज ए हस्बैंड तौर ते थानू ओह पूरा एक खुश रखदा सीगा तुसी कदे गोली खांदा सी गोली काहदी लैंदा सी ओह सर मतलब स्टैमिना बनाउण वाले सर मतलब जबरदस्ती सर कभी मेडिसिन नहीं दवाई उन्हें मैंने इंजेक्शन लगवाई गया कहना एक तो इंजेक्शन चल दिया सर मतलब गोली खा के फिर तो रिलेशन बना रहा सी हाँ जी और सर इन शुगर इन्नी सी की मैं सर सवेरे स्कूल जान तो पहला रोटी इसी बना के जाती सी आगे अपनी मम्मी ने फोन करना रोटी नहीं बनाई सर बी बी बाई बाई रोटियां कितने चली गई सर सर कितनी रोटियां खाई जाता सी पूरे दिन च बी बाई रोटियां खाता शुगर इन्नी भूख लग रही थी इन्होंने ओह माय गॉड बी रोटी गुड़ वाली चाह पींदा सी शक्कर वाली हां जी नहीं नहीं हाइट कितनी है थोड़े हस्बैंड दी सर है 5'9" के करीब है सर मोटा कितना है हेल्दी तो काफी है हुन सर जेड़ी हेल्थी हुंदे नु जेड़ी हेल्थी जेड़ी शुगर हुंदे ओ हेल्थी नहीं हुंदे मोटे नहीं हुंदे पतले हुंदे आ नो सर बहुत सर क्योंकि एक्चुअली बैरिंग से सीगे
ਇਹਨਾਂ ਦੀ ਡਰਿੰਗ ਦੀ ਰਿਪੋਰਟ ਵੀ ਮੇਰੇ ਕੋਲ ਪਈ ਹੈ ਠੀਕ ਹੈ ਸਰ ਔਰ ਹੁਣ ਮੇਰੇ ਸਾਹਮਣੇ ਉਸ ਦਿਨ ਇਹਨਾਂ ਦਾ ਆਪਣਾ ਹੀ ਫਰੈਂਡ ਹੈ ਕੋਕਰੀ ਚ ਇੱਕ ਨਾਮ ਭੁੱਲ ਗਈ ਸਰ ਮੈਂ ਡਾਕਟਰ ਹੈ ਸਰ ਉਹ ਘਰੇ ਆ ਕੇ ਇਹਨਾਂ ਨੂੰ ਇੰਜੈਕਸ਼ਨ ਲਗਾ ਕੇ ਗਏ ਕਹਿੰਦਾ ਤੁਹਾਨੂੰ ਪਤਾ ਨੀ ਸੀ 380 ਸ਼ੂਗਰ ਚੱਲ ਰਹੀ ਮੈਂ ਕਿਹਾ ਨਹੀਂ ਮੈਨੂੰ ਨੀ ਪਤਾ 380 ਸ਼ੂਗਰ ਮਾਈ ਗੋਡ 180 ਬੀਪੀ ਚੱਲਦਾ ਜੀ ਹਾਈ ਕਿੰਨਾ 180 ਸਰ 180 ਐਂਡ 180 ਬੀਪੀ ਸੀ ਉਸ ਦਿਨ ਜਿਸ ਦਿਨ ਸਰ ਮੈਂ ਔਰ ਮੇਰਾ ਬੇਟਾ ਸੀਗਾ ਘਰੇ ਸਰ ਅਸੀਂ ਚੱਕ ਕੇ ਬੈੱਡ ਤੇ ਪਾਇਆ ਬਲੱਡ ਪ੍ਰੈਸ਼ਰ ਦਾ ਹੋਣ ਦਾ ਕਾਰਨ ਇੰਨਾ ਤੁਸੀਂ ਤਾਂ ਨਹੀਂ ਸੀਗੇ ਤੁਸੀਂ ਪਰੇਸ਼ਾਨ ਕਰਦੇ ਹੋਵੋ ਕਿ ਉਹ ਇੰਨੇ ਸਟ੍ਰੈਸ ਵਿੱਚ ਲੱਗਿਆ ਹੋਵੇ ਨਹੀਂ ਨਹੀਂ ਸਰ ਮੈਂ ਤਾਂ ਬਲਕਿ ਇਹਨਾਂ ਦੀ ਮੰਮੀ ਦੀ ਵਰਡਿੰਗ ਸੀਗੀ ਵੀ ਗੋਲਡ ਸੇਲ ਕਰ ਦੋ ਬਈ ਦੀਦੀ ਨੂੰ ਨਾ ਦੱਸਿਓ ਵੀ ਆਟੋ ਪਾ ਲਓ ਸਰ ਅਸੀਂ 2 ਫੋਰ ਵੀਲਰ ਪਾਏ ਗੋਲਡ ਸੇਲ ਕਰਕੇ ਸਰ ਮੇਰੇ ਕੋਲ ਗੋਲਡ ਦੀ ਉਹ ਸਲਿੱਪ ਹੈਗੀ ਆ ਇਹ ਕਿਹੜੀ ਕਾਸਟ ਕਿਹੜੀ ਤੁਹਾਡੀ ਸਰ ਸਾਡੀ ਭੁੱਲਰ ਹੈ ਜੀ ਇਹਨੇ ਭੁੱਲਰ ਤਾਂ ਗੋਤ ਹੈ ਕਾਸਟ ਕਮ ਆਨ ਬੇਬੀ ਸਰ ਭੁੱਲਰ ਹੀ ਲਾਂਦੇ ਨੇ ਹੋਰ ਤਾਂ ਪਤਾ ਨਹੀਂ ਕਾਸਟ ਕਿੱਦਾਂ ਜੱਟ ਸੀ ਖਾਂਦੇ ਆ ਜੀ ਤੇ ਫਿਰ ਕਾਸਟ ਦੇਖੋ ਕਾਸਟ ਹੁੰਦੀ ਜਾਤ ਤੁਸੀਂ ਕਿੰਨਾ ਪੜ੍ਹੇ ਹੋ ਸਰ ਮੈਂ ਗ੍ਰੈਜੂਏਟ ਹਾਂ ਤੁਸੀਂ ਬੱਚੇ ਜਿਹੜੇ ਪੜ੍ਹੇ ਹੋ ਹੜੇ ਹੋ ਯੂ ਵਿਲ ਅੰਡਰਸਟੈਂਡ ਕਿ ਕਾਸਟ ਦਾ ਮਤਲਬ ਕੀ ਹੈ ਇਹ ਸਰ ਨੇਮ ਹੈ ਜਾਂ ਨੈਕ ਨੇਮ ਕਿ ਦੇ ਯੂ ਸ਼ੁੱਡ ਨੋ ਦੈਟ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੁਹਾਨੂੰ ਸਕੂਲ ਵਿੱਚ ਪੜ੍ਹਾਉਣ ਵਾਲੇ ਵੀ ਟੀਚਰ ਹੋ ਗਏ ਆ ਜਿਸ ਤਰ੍ਹਾਂ ਚੰਨੀ ਕਰਦਾ ਪੰਜਾਬ ਦਾ ਉਹਨੂੰ ਪਤਾ ਲੱਗਦਾ ਕਹਿੰਦਾ ਕੀ ਹੋ ਮੈਂ ਤਾਂ ਹੈਰਾਨ ਹੈ ਉਸ ਤੋਂ ਅਕੇ ਜੀ ਮੈਨੂੰ 500 ਗਾਣਾ ਸਰੀਦ ਯਾਦ ਆ ਮੈਨੂੰ ਮਾਰਕ ਦੇ ਸਾਰੇ ਯਾਦ ਆ ਮੈਂ ਅਜੀਬ ਇਸ ਜਿਹੜਾ ਬਣਾਇਆ ਕਾਂਗਰਸ ਪਾਰਟੀ ਦੀ ਸੋਨੀਆ ਜੀ ਨੇ ਕਿਉਂਕਿ ਉਹ ਆਪ ਵੀ ਉਹਨਾਂ ਕੋਲ ਇੰਨੀ ਕੋਈ ਤਾਕਤ ਨਹੀਂ ਹੈ ਪੋਲੀਟੀਕਲ ਦੇਖਿਆ ਜਾਵੇ ਕਿ ਉਹ ਵੀ ਉਹਨਾਂ ਨੂੰ ਤਾਕਤ ਖੁਸਰਾ ਵਾਲੀ ਹੁਣ ਔਰ ਤੂੰ ਦੇਖਦੇ ਕੀ ਹੋਣਾ ਪੰਜਾਬ ਦੇ ਵਿੱਚ ਬੜੇ ਹਾਲਾਤ ਮੈਂ ਅਗੇਂਸਟ ਹੀ ਚੰਨੀ ਦੇ ਮੈਂ ਉਹਦੀ ਗੱਲਾਂ ਦੇ ਅਗੇਂਸਟ ਹੈ ਜਿਹੜੀ ਗੱਲਾਂ ਉਹ ਕਰਦਾ ਆ ਵਾਅਦੇ ਕਰਦਾ ਆ ਐਡਵਰਟਾਈਜ਼ਮੈਂਟ ਦੇ ਇਸ਼ਤਿਹਾਰ ਆ ਰਹੇ ਵੱਡੇ ਵੱਡੇ ਤੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਲੋਕ ਭੋਲੇ ਭਾਲੇ ਹੁੰਦੇ ਨੇ ਲੋਕ ਜੋ ਦੇ ਵਿਸ਼ਵਾਸ ਕਰ ਜਾਂਦੇ ਆ ਜਦ ਕੋਡ ਆਫ ਕੰਡਕਟ ਲੱਗਣ ਪਤਾ ਲੱਗਣਾ ਕਿ ਭਾਈ ਸਾਨੂੰ ਤਾਂ ਕੁਛ ਵੀ ਨਹੀਂ ਮਿਲਿਆ ਨਾ ਸਾਡੇ ਬਿੱਲ ਮਾਫ ਹੋਏ ਆ ਨਾ ਪਲਾਟ ਮਿਲਿਆ ਨਾ ਸਾਨੂੰ ਝੌਂਪੜੀਆਂ ਮਿਲੀਆਂ ਨਾ ਸਾਨੂੰ ਆਹ ਮਿਲਿਆ ਔਰ ਇਹ ਵੀ ਇੱਕ ਦੱਸਿਆ ਅੱਜ ਦੇ ਪ੍ਰੋਗਰਾਮ ਵਿੱਚ ਕਵਰ ਕਰਾਂਗੇ ਕਿ ਇਹਨੇ ਰਿਕੁਆਇਰ ਕਰਨ ਲੱਗਾ ਸੀ ਕਿ ਜਿਹੜੀ ਕਿੰਨੇ ਏਕੜ ਤੋਂ ਜ਼ਮੀਨ ਉੱਪਰ ਆ ਉਹ ਵਾਪਸ ਲਈ ਜਾਵੇ ਜ਼ਿਮੀਦਾਰਾਂ ਤੋਂ ਇੱਕ ਬਿੱਲ ਇਹੋ ਜਿਹੀ ਸਟੇਟਮੈਂਟ ਇਹਨੇ ਡੀਸੀ ਨੂੰ ਹਰ ਇੱਕ ਨੂੰ ਨੋਟੀਫਿਕੇਸ਼ਨ ਦਿੱਤਾ ਉਹ ਤੋਂ ਬਾਅਦ 2 ਘੰਟੇ ਵਿੱਚ ਵਾਪਸ ਲਿਆ ਤੁਹਾਨੂੰ ਪਤਾ ਬਾਹਰ ਲੋਕਾਂ ਨੂੰ ਚੰਨੀ ਜਿਹੜਾ ਆ ਔਰ ਤੁਸੀਂ ਬਿਲੀਵ ਕਰੋ ਕਿ ਜਦੋਂ ਲਿਆ ਤਾਂ ਉਸ ਤੋਂ ਬਾਅਦ ਇਹਨੂੰ ਪਤਾ ਲੱਗ ਗਿਆ ਫਿਰ ਬਾਲਾਂ ਦਾ ਇਹੋ ਜਿਹਾ ਪਰਛਾਵਾਂ ਪਿਆ ਬਦਲਾਂ ਦਾ ਚੰਨੀ ਤੇ ਚੰਨ ਲੁਕ ਗਿਆ ਤੇ ਬਾਦਲਾਂ ਦਾ ਪਰਛਾਵਾਂ ਆ ਗਿਆ ਸੋ ਮੈਂ ਹੈਰਾਨ ਹਾਂ ਚੰਨੀ ਤੋਂ ਕਿਹੋ ਜਿਹੇ ਇਹ ਕਰਦਾ ਐਕਸ਼ਨ ਇਹ ਕਿਹੋ ਜਿਹੇ ਲੋਕ ਨੇ ਇਹ ਪ੍ਰਾਈਮ ਮਤਲਬ ਮਿਨਿਸਟਰ ਜਿਹੜਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਹੈ ਚਾਰ ਦਿਨਾਂ ਦਾ ਚਾਰ ਦਿਨ ਦਾ ਪ੍ਰਾਹੁਣਾ ਹੈ ਵਾਈ ਹੀ ਡੂਇੰਗ ਦਿਸ ਪੱਥਰਾਂ ਦੇ ਪੱਥਰ ਲਾ ਕੇ ਤੁਸੀਂ ਪੈਸੇ ਬਰਬਾਦ ਕਰ ਰਹੇ ਹੋ ਕਰੋੜਾਂ ਰੁਪਈਆ ਸਿਆਰ ਤੇ ਲਾ ਤਾਂ ਲੋਕਾਂ ਦਾ ਇਹ ਲੋਕਾਂ ਦੇ ਕੋਵਿਡ ਲਈ ਪੜ੍ਹਾਈ ਲਈ ਕੰਮ ਕਰਦੇ ਮੈਡੀਸਨ ਪਿੰਡਾਂ ਵਿੱਚ ਡਿਸਪੈਂਸਰ ਭੇਜਦਾ ਹੈ ਕੰਮ ਬੁਲਣੇ ਚਾਹੀਦੇ ਨਾ ਕਿ ਇਸ਼ਤਿਹਾਰ ਬੁਲਣੇ ਚਾਹੀਦੇ ਆ ਇਸ਼ਤਿਹਾਰਾਂ ਦੀ ਉਦੋਂ ਦਿੱਤੀ ਜਾਂਦੀ ਹੈ ਇਸ਼ਤਿਹਾਰ ਜਦੋਂ ਕੋਈ ਚੀਜ਼ ਵਿਕਦੀ ਨਹੀਂ ਹੈ ਜਾਂ ਫਿਰ ਵੇਚਣੀ ਪੈਂਦੀ ਹੈ ਇਸ਼ਤਿਹਾਰ ਜਿਹੜੇ ਨੇ ਇਹ ਵੇਚਣ ਵਾਸਤੇ ਜਾਂ ਫਿਰ ਨਵੇਂ ਪ੍ਰੋਡਕਟ ਵਾਸਤੇ ਹੁੰਦੇ ਨੇ ਜੇ ਤੁਸੀਂ ਕੰਮ ਕੀਤਾ ਹੈ ਤਾਂ ਇਸ਼ਤਿਹਾਰ ਦੇਣ ਦੀ ਲੋੜ ਨਹੀਂ ਮੈਂ ਹੈਰਾਨ ਹਾਂ ਨਰੇਸ਼ ਜੀ ਸਾਨੂੰ ਬਹੁਤ ਜਲਦੀ ਲਿਆ ਰਹੇ ਹਾਂ ਪਲੀਜ਼ ਆਮ ਆਨ ਦੀ ਅਦਰ ਲਾਈਨ ਨਰੇਸ਼ ਜੀ ਅਸੀਂ ਲਿਆ ਬਹੁਤ ਜਲਦੀ ਲਿਆ ਨਰੇਸ਼ ਜੀ ਲਿਆ ਰਹੇ ਬਹੁਤ ਜਲਦੀ ਆਈ ਸੀ ਉਸ ਤੋਂ ਬਾਅਦ ਕੀ ਹੋਇਆ ਆਪਣੇ ਤੁਸੀਂ ਬਸ 6 ਮਹੀਨੇ ਰਹੇ ਔਰ ਤੁਸੀਂ ਕੋਈ ਬੱਚਾ ਲਿਆ ਔਰ ਤੁਸੀਂ ਦੱਸਿਆ ਕੋਈ ਪ੍ਰੋਬਲਮ ਸੀਗੀ ਔਰ ਬਲੱਡ ਪ੍ਰੈਸ਼ਰ ਸੀਗਾ ਜ਼ਿਆਦਾ ਫਿਰ ਕੀ ਪ੍ਰੋਬਲਮ ਹੈ ਤੁਹਾਨੂੰ ਆਪਣੇ ਸਵੀਟੀ ਬੋਲੋ ਸਰ ਸਰ ਜਦੋਂ ਮੇਰਾ ਬੜਾ ਬ੍ਰਦਰ ਹੈ ਨਾ ਲੁਧਿਆਣੇ ਰਹਿੰਦਾ ਸਰ ਉਹ ਸਿੰਗਲ ਹੀ ਹੈ ਸਰ ਤੇ ਸਰ 2 ਮਹੀਨੇ ਬਾਅਦ ਮੈਨੂੰ ਕਹਿੰਦੇ ਵੀ ਭਾਜੀ ਨੂੰ ਲਿਆਂਦੇ ਆ ਇੱਥੇ ਤੇ ਬਈ ਟਾਈਮ ਤੂੰ ਕੁਛ ਬੋਲਦੀ ਨਾ ਮੈਨੂੰ ਸਮਝ ਨੀ ਆਉਂਦਾ ਵੀ ਤੂੰ ਕੀ ਮੰਗਵਾਨੀ ਹੈ ਤੇ ਤੇਰਾ ਬ੍ਰਦਰ ਮੈਂ ਉਹਨੂੰ ਇਹਨਾਂ ਨੂੰ ਆਪਣੇ ਹਸਬੈਂਡ ਨੂੰ ਬੋਲਿਆ ਕਿ ਮੇਰਾ ਬ੍ਰਦਰ ਡਰਿੰਕ ਕਰਦਾ ਹੈ ਹੋਲਡ ਆਨ ਸਵੀਟੀ ਹੋਲਡ ਆਨ ਜਗਦੀਪ ਜੀ ਮੈਂ ਜਗਿੰਦਰ ਬਾਸੀ ਬੋਲ ਰਿਹਾ ਔਰ ਮੈਂ ਇਨਵੈਸਟੀਗੇਟਿੰਗ ਦੇ ਵਿੱਚ ਹੂੰ ਔਰ ਅਸੀਂ ਸਟੋਰੀ ਨੂੰ ਕਵਰ ਕਰ ਰਹੇ ਹਾਂ ਤੁਹਾਡੀ ਵਾਈਫ ਦਾ ਨਾਮ ਦੱਸੋ ਕੀ ਨਾਮ ਤੁਹਾਡਾ ਜਗਦੀਪ ਆਪ ਜੀ ਦੀ ਵਾਈਫ ਦਾ ਨਾਮ ਮੇਰਾ ਨਾਮ ਜਗਿੰਦਰ ਬਾਸੀ ਹੈ ਜੀ ਮੈਂ ਕੈਨੇਡੀਅਨ ਜਰਨਲਿਸਟ ਹੂੰ ਔਰ ਇਨਵੈਸਟੀਗੇਟਿੰਗ ਦੇ ਵਿੱਚ ਹੂੰ ਅਸੀਂ ਇੱਕ ਸਟੋਰੀ ਨੂੰ ਕਵਰ ਕਰ ਰਹੇ ਹਾਂ
और थोड़ी वाइफ मनिंदर कौर ने सानू अप्रोच की है कि थोड़ी शादी हुई सी, शादी कादी बर्बादी हुई है और कुछ दोष लाए जा रहे हैं जेडे कि पुलिस कोल भी जा रहे हैं, मोगा पुलिस कोल, एसएसपी मंड कोल और कोकरी पिंड थोड़ा जगदीप बच्चा है और मतलब उसके बारे में यह दोष ला रही है कि कहें कि इस्तार रखना जो तुम बच्चे का कत्ल करोगे, यह सच है? जगदीप जी तुम तो बहुत एक चंगे घराने, जगदीप जी सुनो, जगदीप सुनो, मैं पता किया बारे कि तुम बड़े चंगे घराने संबंधित हो, थोड़े पिता जी सर जगदीप सिंह जी, माता जी कुलविंदर कौर जी बड़े सियाने ने, सत्कार योग ने, तुम दसो खुल के कि इस लड़की नाल थोड़ी शादी हुई, शादी डॉट कॉम राई हुई, थोड़े नाल किन्ने महीने रही, तुम शुगर के मरीज हो? हाँ जी शुगर ते ब्लड प्रेशर बहुत ज्यादा शुगर इन्हें कर दी है, तुम हस रहे हो बीमार हो, माई गॉड कम ऑन बेबी जी। हेलो, हाँ जी हाँ जी बोलो जगदीप जी, बोलो आप जी गल साहब बोलो। गल साहब इन्होंने तुम शुगर करती, 380 शुगर है और ब्लड प्रेशर 180 है, तुम ध्यान दो अपनी सेहत वाल, थोड़ी वाइफ ने मैं चलो मैं 20,000 70,000 ਲੈ ਗਿਆ ਚੁੱਕ ਕੇ, ਰੰਗ ਗਿਆ ਸੋਨਾ ਗਿਆ। ਹਾਂਜੀ ਜੀ ਮੈਂ ਘਰੇ ਨੀ ਸੀਗਾ ਜੀ। ਸੋਨਾ ਕਿੰਨਾ ਕੁ ਗਿਆ? 2.5 ਤੋਲੇ ਸੋਨਾ ਜੀ। जगदीप जी ये ओ पिंड है जेड़ा थोड़े पिंड दे एक सत्कार जो बड़ा अच्छा गायक है गगन कोकरी, ओ पिंड है? हाँ जी हाँ। अच्छा जी, बड़ा सत्कार है आप जी दे पिता जी दा, माता जी दा, ये कहंदे इन जब तुसी ब्याह कराया तो थोड़ी पहली शादी, थोड़ी दूजी शादी हुई सी इन्ना? मेरी फर्स्ट शादी थी जी, इस दी सेकंड है जी। तू ये मैं दसो गल फाहा क्यों पाया जब वो मैरिड वूमेन है, उसको बच्चा आया, तू का तो मेनू ये दस जगदीप इना ब्याह कराया, वाई डू दैट? तेन हो नहीं औरत मिली कोई, एक ब्याह ही हुई औरत ना दोबारा ब्याह कराया ना बच्चा? मेरी मत मारी थी, मेरी मत मारी थी। तू सेट कीता एक बच्चा भी एदे कोल 10 साल दा? हां जी जी मौके ते पता लग गया जी बच्चे दा जी। पहला नहीं दसया इन्होंने? पहला डिवोर्स दा पता गया, डिवोर्स। हां जी जी। ने तुसी अंबाले तो कीते कोकी ला किन्ने पिंड ने, थोड़े को कुड़ी नहीं मिली पहला? जगदीप वाई जो लाफिंग, तुम हसखत रहे हो, तुम दुखी हो, तुम इन शुगर है, तुम शुगर कि कर दी मैं दसो पहला, क्योंकि स्ट्रेसा भी शुगर होंगी है, थानू परेशान कर दी होगी और मैडम इन्होंने मैं पागल किया है, इना डिप्रेशन किया है, तो कुछ दिन बाद मैं ना यानी मनिंदर कौर कहती भी मैं 15 लाख दे तेरा खेड़ा छाड़ देने। अच्छा तो डिमांड कर रही 15 लाख की? बिलकुल झूठ है, दोष लाया कि तुसी फिजिक तुसी रिलेशन बनाए सस हसबैंड वाइफ वाले कि ब्याह तो बाद हसबैंड वाइफ कठे होंगे दो शरीर जेड़े ने आपस में रिश्ता कायम करते हसबैंड वाइफ वाला बच्चे वाला तुसी रिलेशन बनाया? 3 वरी प्रेगनेंट हो चुकी है, 2-3 वरी प्रेगनेंट हो चुकी है, मेरी सास कह रही थी इन्हें बच्चा जमना का पहले इन्हें आस्ट्रेलिया कदो, मैं आस्ट्रेलिया के, मैं कहता आस्ट्रेलिया बंद पाया वा। अच्छा शेद मदर कहें थोड़ी सास कहनी सी ये कहती कि तुसी फिजिकली तौर पर ठीक नहीं है, तुसी जो रिलेशन बनाने होंगे सके रात को एक गोली खाते सके, वो कि गोली खाते सके? मैं गोली खाता जी ना जी ना, बिल्कुल झूठ है जी।
ਫਿਟ ਨਹੀਂ ਹੈ ਫਿਜ਼ੀਕਲੀ, ਮਤਲਬ ਸਰੀਰਕ ਤੌਰ ਤੇ ਸਰੀਰ ਉਹਨੂੰ ਸਾਥ ਨਹੀਂ ਦਿੰਦਾ, ਤਾਂ ਫਿਰ ਇਹ ਗੋਲੀ ਖਾਂਦਾ, ਫਿਰ 2 ਘੰਟੇ ਬਾਅਦ ਜਿਹੜੀ ਜਦੋਂ ਇਹਨੂੰ ਫਿਰ ਗੋਲੀ ਅਸਰ ਕਰਦੀ ਆ, ਜਿੱਥੇ ਹੌਸਪੀਟਲ ਕਰਦੇ ਆ ਉਹ ਸਹੀ ਆ? ਹਾਂਜੀ ਬਿਲਕੁਲ ਝੂਠ ਆ ਜੀ, ਸਭ ਝੂਠ ਆ ਸਰ ਜੀ। ਵਹੀਕਲ ਖਰੀਦੇ ਨੇ, ਟੈਂਪੂ ਜਾਂ ਵਟਐਵਰ ਦੇ ਕਾਲ, ਪਤਾ ਨੀ ਕੀ। ਗੱਲ ਸੁਣੋ ਜੀ, ਸੋਨਾ ਮੈਂ ਇਹਨਾਂ ਦਾ ਕਿਹੜਾ ਵੇਚ ਲਿਆ ਜੀ, 2 ਸੈੱਟ ਮੇਰੀ ਭੈਣ ਨੇ ਇਹਨੂੰ ਆਸਟ੍ਰੇਲੀਆ ਚ 2 ਸੈੱਟ ਬਣਾ ਕੇ ਦਿੱਤੇ ਆ ਜੀ, ਇਹਨਾਂ ਤੋਂ ਕੁਛ ਵੀ ਨੀ ਗਿਆ ਗਾ। ਰਾਜੀਨਾਮਾ ਵੀ ਹੋ ਗਿਆ, ਬਾਅਦ ਚ ਇਹਨੇ DSSP ਦਰਗਾਹ ਕੀਤੀ, ਕਹਿੰਦੀ ਮੈਨੂੰ 5 ਲੱਖ ਰੁਪਇਆ ਦਵਾਓ। ਇਹ ਰਹਿਣਾ ਨੀ ਚਾਹੁੰਦੇ ਤੁਹਾਡੇ ਕੋਲ, ਠੀਕ ਹੈ। ਬਾਅਦ ਚ ਹਾਂਜੀ ਜੀ, ਬਾਅਦ ਚ ਇਹਨੇ DSP ਦੀ ਕੰਪਲੇਂਟ ਕੀਤੀ ਹੈ ਜੀ, ਮੈਂ ਉੱਥੇ ਵੀ ਕੋਰਟ ਦੇ ਪੇਪਰ ਦੇ ਕੇ ਆਇਆ ਹਾਂ। ਜਗਦੀਪ ਜੀ ਤੁਹਾਡਾ ਬੜਾ ਸਤਿਕਾਰ ਇਲਾਕੇ ਵਿੱਚ, ਤਾਂ ਉਹ ਲੜਕੀ ਜਿਹੜੀ ਹੈ ਦੂਜੀ ਸ਼ਾਦੀ ਹੈ, ਔਰ ਉਹ ਕਹਿੰਦੀ ਹੈ ਕਿ ਗੋਲੀਆਂ ਖਾਂਦਾ ਹੈ ਔਰ ਬਾਈ ਬਾਈ ਰੋਟੀਆਂ ਖਾ ਜਾਂਦਾ, ਕਹਿੰਦੀ ਇੰਨੀ ਮਤਲਬ ਸ਼ੂਗਰ ਹੈ ਉਹਨੂੰ, ਬਲੱਡ ਪ੍ਰੈਸ਼ਰ ਹੈ, ਬਾਈ ਰੋਟੀਆਂ ਤੁਸੀਂ ਖਾ ਜਾਂਦੇ ਹੋ? ਬਾਈ ਬਾਈ ਖਾ ਜਾਂਦੇ ਨਾ ਜੀ, ਨਾ ਬਿਲਕੁਲ ਤੁਸੀਂ ਉਹ ਸਾਡੀ ਵੱਲੋਂ ਬਾਈ ਰੋਟੀਆਂ ਖਾ ਕੇ ਦਿਖਾ ਦੋ ਜੀ। ਨਹੀਂ ਮੈਂ ਤਾਂ ਕਹਿੰਦਾ ਨੀ, ਪਕਾਉਣ ਵਾਲੀ ਕਹਿੰਦੀ ਆ ਬਾਈ ਰੋਟੀਆਂ ਪਾ ਲਈਏ, ਉਹ ਆਫਰ ਜਾਂਦਾ ਵਾ। ਆਹੋ ਇਹ ਤਾਂ ਮੈਂ ਕਿਹਾ ਬਾਈ ਬਾਈ ਰੋਟੀਆਂ ਖਾ ਕੇ ਤਾਂ ਬੰਦਾ ਮਰ ਜੂ, ਕਿਤੇ ਪਟਾਕਾ ਪੈ ਜੂ ਉਹਦਾ। ਤੁਹਾਡਾ ਭਾਰ ਕਿੰਨਾ ਹੈ? ਖਲਾ ਕੇ ਮਿੱਠੀਆਂ ਚੀਜ਼ਾਂ, ਇਹਨੇ ਕੀ ਖਲਾਇਆ ਤੁਹਾਨੂੰ ਜਿਸ ਕਰਕੇ ਸ਼ੂਗਰ ਹੋ ਗਿਆ? ਦਿਮਾਗ ਖਰਾਬ ਕੀਤਾ, ਦਿਮਾਗ ਖਰਾਬ ਕਰਤਾ, ਸ਼ੂਗਰ ਵੀ ਹੋਣੀ ਆ। ਤੁਹਾਨੂੰ ਪਰੇਸ਼ਾਨ ਕੀ ਕਰਦੀ ਹੈ? ਪਰੇਸ਼ਾਨ ਕੀ ਕਰਦੀ ਹੈ? ਸਵੀਟੀ ਅੱਧੀ ਕੰਧਾਂ ਚ ਜਰ ਮਾਰਨ ਲੱਗ ਜਾਂਦੀ ਜੀ, ਮੇਰੀ ਮਾਂ ਨੂੰ ਪੈਸੇ ਪਾ ਗਿਆ, ਰਾਤ ਨੂੰ ਮੈਂ ਪੈਸੇ ਪਾ ਕੇ ਰਿਹਾ ਜੀ ਮਾਂ ਪਿਓ ਨੂੰ। ਮੇਰੀ ਚੈਨੀ ਵੀ ਵੇਚ ਕੇ ਆਇਆ, ਵੇਚ ਕੇ ਆਈ ਕੇ ਨਹੀਂ ਖਾ ਕੇ ਆਉਂਦੀ, ਬੱਚੇ ਦੀ ਕਸੂ ਖਾ ਕੇ ਖਾਇਆ? ਮੈਂ ਤਾਂ, ਅਸੀਂ ਤਾਂ ਨੀ ਵੇਚ ਕੇ ਆਏ, ਨਾਲ ਤਾਂ ਤੂੰ ਹੀ ਗਿਆ ਸੀ ਨਾ? ਮੰਮੀ ਨੇ ਸਾਨੂੰ ਬੋਲਿਆ, ਤੁਸੀਂ ਮੇਰਾ ਸੋਨਾ ਵੇਚ ਕੇ ਇਹਨੇ ਟੈਂਪੂ 4-wheeler ਪਾਏ ਆ, ਤੇ ਇਹ ਕਹਿੰਦੇ ਮੈਂ 4-wheeler ਪਵਾ ਕੇ ਦਿੱਤਾ ਤੁਹਾਡੇ ਭਰਾ ਨੂੰ? ਜਗਦੀਪ ਹੋਲਡ ਕਰੀ, ਸਰ ਜੀ ਇਹਦੇ ਭਰਾ ਨੇ ਆਟੋ ਘਰੇ ਖੜਾ ਕਰਤਾ, ਦਾਰੂ ਪੀ ਕੇ ਮੈਨੂੰ ਗਾਲਾਂ ਕੱਢੇ, ਮੈਨੂੰ ਕਹੇ ਤੂੰ ਤਾਂ ਬਾਹਰੋਂ ਆਇਆ, ਤੈਨੂੰ ਇੱਥੇ ਅਸੀਂ ਮਾਰ ਕੇ ਨਾ ਭਰਾ ਜੇ ਕਰ ਦਾਂਗੇ ਉਹ ਕਰ ਦਾਂਗੇ, ਇਹਨੂੰ ਪੁੱਛੋ ਆਪਣੇ ਬੱਚੇ ਦੀ ਕਸਮ ਖਾ ਕੇ ਕਹਿ ਦੇ ਗੱਲ ਝੂਠੀ ਆ ਤਾਂ। ਸਰ ਬਿਲਕੁਲ ਝੂਠ, ਆਟੋ ਪਾ ਕੇ ਉਹ ਮੈਨੂੰ 1000 ਰੁਪਏ ਦਿੰਦਾ ਦੇ ਰਿਹਾ, ਝੂਠ ਬੋਲਦਾ ਸਰ ਝੂਠ। ਹੋਲਡ ਆਨ, ਹੋਲਡ ਆਨ, ਸਟਾਪ ਇਟ ਪਲੀਜ਼। ਸਵੀਟੀ ਜਿੰਨ ਚੱਕ ਮੈਂ ਅੱਗੇ ਨਹੀਂ ਤਾਂ ਤੁਸੀਂ ਬੋਲ ਨਹੀਂ ਸਕਦੇ। ਸਵੀਟੀ ਤੁਸੀਂ ਮੈਨੂੰ ਕਿਹਾ ਕਿ ਸੋਨਾ ਮੇਰਾ ਵੇਚ ਕੇ ਇਹਨਾਂ ਨੇ 4-wheeler ਪਾਏ ਆ, 4-wheeler ਪਾਏ, ਅੱਛਾ ਇਹਦੇ ਕੋਲ ਨਹੀਂ ਆ ਦੋਨੋਂ ਖੜੇ, ਅੱਛਾ ਇਹਨੇ ਉਹ ਕਹਿੰਦੇ ਕਿ ਅਸੀਂ 4-wheeler, ਹੋਲਡ ਆਨ ਪਲੀਜ਼ ਸਟਾਪ ਇਟ।
चलो बोलो स्वीटी दसो की कह रहे हेलो जगदीप जी दसो की कहते हो मैं क्या जी इन्हू पुछो ये भरा मैं आटो पा के दिता जी नहीं हाँ बोलो स्वीटी तेरे भरा ने दो महीने सानू एक रुपया नहीं दिता है इन्हू पुछो भरा सौ क्या तेन तीन महीने दिते दो महीने हो गए तेन तीन दिन दिते आ तीन दिन बाद तू सू 200 रुपया दिहाड़ी देनी है तीसरे दिन इतने बड़े दिन सुबह ही दारू पी के आटो कलेखारा करता इन्हू पुछो आपके बच्चे की कसम खाओ आपकी मां को जी कसम खा के कहे नंबर है नंबर दो और बच्चे भी कदम सारे करो ये सोना ये दोनों भरा भरा दी थी आई तो नहीं करे गोली खड़े हैं भी चली लो आगे ठीक है एक मेरा भरा चला रहा है एक ए चला रहा है वो मैंने दिन का 800 900 हजार रुपया दिन का ए मैंने फुट्टी कोड़ी नहीं दिन जब मेरे भरा ने सर नशा सारे नशे सुबह का टाइम मौत का टाइम और अमर तो बिना मेडिकल कराओ नशे कंध फिजिकल तौर से ठीक नहीं हो और कोई बच्चा देने के काम मतलब तुम काबिल नहीं हो और गोलियां खाते हो मम्मी कह रही बच्चे नहीं जम रहे मेरी मम्मी सर अमृत गाना कटदा उन्होंने गलत बोलता अमृत छकिया है यह हो जाएगा वो हो जाएगा तू अमृत छके झूठ बोलती मेरी मां क्यों कहेगी मेरी मां क्यों कहेगी मेरी मां ने बताया मोगे तो गई है इन्हें तो अपने भैन भरा तक घरों कदने ले उ जाके जो इसका छोटा बरबर है पूछो इन अरे की स्यापा नहीं बिल्कुल भी नहीं सर साडे नाल ही रह रहे ने वो तुसी हुण इनू वापस रखना चाहते हो जां नहीं अपने जगदीप तुसी अफीम खा लेंदा चिट्टा खांदा सर पंजाब च नशे बेशुमार मिलदे चाचे दे मुंडे दी डेथ होई नोट कीते जाण सर जी प्लीज सर इहदे पॉइंट नोट कीते जाण दूजी शादी हुई है जगदीप कह दी पहली शादी हुई है इन्हों का आपस विच जिहड़ा डिस्प्यूट है थोड़े मुताबिक कौन सच बोले कौन झूठ बोल रहे हैं स्वीट अपने मनिंदर जगदीप लाइन होल्ड रखो मैं पब्लिक ओपिनियन लेने जा रहा हूं और पब्लिक ओपिनियन दे दर्शक की कहना चाहते हैं।